लगा दें। हेलो हेलो हेलो, सही है बाजी, पहले सेल बेचना है फिर उस तो बाद आ रही है। रिकॉर्डिंग देख लेनी थी, लगी है कि नहीं? जायना ने सिर से जुआ पही है, तो जायना अजकल मेरे नाम सुन रही है। लिखा होनी है, है। होनी है सही, क्योंकि जायना ने पिया आना है ना, कच्ची नहीं। गर्मी आज बड़ी ज्यादा हो गई, किसी ने ना मेहंदी भी लगवानी है। तो बाल बड़े ज़्यादा ना हो गए हैं सफेद, मेरी भैन आँदी भी कलर करवा ला, मैं कलर करवाए ना तो फिर बंदा ना तो बाउंड हो जाता है। सूट पाया फिर सारा दिन घर ही सस घर जठानिया वाली ईद पढ़न गए ना, कभी कभी जिमें फेरियां मुक्कियां कि नहीं है बाजी, है ना सिर में बजे अजकल तो स्कूल तो नहीं जाते पे बच्चे, मैनू तो ऐसी ईद है ना उत्थे किसी बच्ची को पई है जाना ना अगो मैनू अंज आप ही खारिश होती पी है मैं भाजी मेरे घर घर के काम कर रही हूँ किसी की मंजी चार किसी चार और तो नहीं होंगे भाजी सिर के पसीने तो भी होंगे या किसी को पैनिया भी ने मंजी तो कह चीज़ा वगैरह आप ही नहीं चुकी होंगे भाजिया ने भाजी कई नहीं चुकी डेस्क आप ही कर दे फिर अच्छा फिर डस्टिंग दे लादा पैसे होंगे ने कि बेच सोफे नु नहीं सी हिलाना जगह चेंज हो जानी है नहीं ओके उधर से वाली खाल नहीं इधर कुछ भी नहीं है सही ने बरीक तक मैंने इस दफा गई अम्मी घर मैंने खाना याद ही नहीं रहा है इधर पीछे
नहीं ईद वाले दिन गए हैं अच्छा हाँ इधर तीसरे दिन आए हैं बल्कि तीसरा दिन भी गुजार के रात में आए हैं 10 बजे पहले ही सी ना बढ़िया होनी इदा तो शिवरात होनी है सारा कुछ बढ़िया हाँ हाँ जिद्दत भी हो गई है मेरी पूरी अच्छा पता भी नहीं है जो ये 4 महीने 10 दिन निकले ने पता चले सो अस जिथे पहले लै के आए हैं चकना शुरू हो गई भाजी की चकना शुरू हुई है कंबर क्यों यो सोच सोच के बस हाँ जी अल्लाह ने ना अपने ध्यान जड़ा ना लाया सब ने स्मेल बड़ी भैड़ी होंगी है ना और सरसों की फिर ना अच्छी सरसों के तेल भी अच्छी लगती ठीक है लाना पैदा हाँ छिटा पाना जो अश होंगे तो मैं चल मैं सफाई शुरू कर दी कल सुबह सुबह वो आ गए भाई भी जुड़े रहन रह के नहीं सुन गए भाई के ने दे पता है रोज यानी विदा ना रूटीन फाड़ी तो इन्नी खराब हो 3:30 बजे मैं सुती फिर सुबह उठ गई 9:30 बजे मेरा सारा दिन है जी जिमें वो नहीं होंगा नींद पूरी नहीं हुई तो जिमें कुछ मैं वो कीमा पकाया आलू भुजिया बनाई पुलाओ बनाया ना सेवियां बनाइया ना रायता तो ना सलाद तो उस तो बाद थकावट नहीं जिम्मे बंद हो गए ना फिर 4:30-4 बजे हो गए तो फिर तो मेरे से मैं इन्नी नींद भी आए तो मेरा इन्नी हिम्मत ना आए कि मैं उठ के रोटी खा ला मैनू ऐसे भी कल आई नहीं है 4-5 बजे तो टाइम से उसको घर से ले जाना तकरीबन 3:30-3:30 टाइम हो गए चलो सर ऊपर से कपड़े धो के बाजी मैंने ऐसी बाजी ने किया ऊपर वाली बाजी ने कि मैं ना 18 आना है तो मैं क्या 18 आन गए वापस अज 18 है मतलब मैंने ऐसी कि अज वापस आ गए बहुत अच्छी नहीं अल्लाह ताला तरक्की करे कारोबार च बंदे दी बेटी आ गई नाल वापस बाजी हाँ गए रहन गई सी ना नानो का सारे वापस आ गए बच्चों का स्कूल कि लगना कि लग गए बाजी नहीं कह रहे पहले पहले हाँ
ਸਰਸਰ ਪਹਿਲੇ ਨੂੰ ਕਹਿ ਰਹੇ ਨੇ ਖੁੱਲ੍ਹ ਜਾਣ ਦਾ ਉਹਨਾਂ ਦਾ ਫਲਸਤੀਨੀਆਂ ਦਾ ਹਾਲ ਵੇਖਿਆ ਕੀ ਹੁੰਦਾ ਪਿਆ ਫਲਸਤੀਨੀਆਂ ਦਾ ਇਸਰਾਈਲ ਜੋ ਹਾਲ ਕਰਦਾ ਪਿਆ ਵਿਚਾਰਿਆਂ ਦੇ ਖਬਰਾਂ ਨਹੀਂ ਮਿਲਦੇ ਪਏ ਇੰਨੀ ਗੋਲਾਬਾਰੀ ਕਰਦੇ ਨੇ ਵਿਚਾਰਿਆਂ ਨੂੰ ਸ਼ਹੀਦ ਮਸਜਿਦ ਅਕਸਾ ਵੀ ਕਰ ਛੱਡੀ ਨੇ ਸ਼ਹੀਦ ਜ਼ਹਿਨਾ ਦੀਆਂ ਨੇ ਵੱਡੀਆਂ ਜਿਹੜੀਆਂ ਨੇ ਨਾ ਕੰਨਾਂ ਦੇ ਸੁਰਾਖ ਜ਼ਿਆਦਾ ਹੋ ਗਏ ਨੇ ਡਿੱਗ ਜਾਂਦੀਆਂ ਜਿਹੜਾ ਪਹਿਲਾਂ ਬਣਾ ਲਿਆ ਬਣਾ ਲਿਆ ਹੁਣ ਸੋਚੋ ਤੇ 70 ਦਫਾ ਸੋਚੋ ਪੇਟ ਪੂਰੇ ਕਰ ਲਓ ਬੜੀ ਕਰ ਲਓ ਬਾਜੀ ਉਸ ਦਿਨ ਦੱਸਦਾ ਮੇਰੇ ਨਨਾਣ ਕਿ ਮਸਾਂ ਸਾਰੇ ਕੋਕੇ ਬਣਾਏ ਨੇ ਛੋਟੇ ਬੱਚੀ ਦੇ ਨਹੀਂ ਹੁੰਦੇ 8,000 ਦੇ ਮਤਲਬ ਜਿਹੜੇ ਛੋਟੇ ਛੋਟੀਆਂ ਹੁੰਦੀਆਂ ਨੇ ਕੋਕੇ ਤਾਜ ਨਹੀਂ ਹੁੰਦੇ ਨਹੀਂ ਜ਼ਿਆਦਾ ਬਣਨਗੇ ਸੌ ਮਹਿੰਗੇ ਥੋੜ੍ਹੇ ਵੱਡੇ ਬਣਾਓ ਨਾ 30-35,000 40,000 ਕਿਧਰੇ ਨਹੀਂ ਗਏ ਉਹ ਵੀ ਅੱਧੇ ਤੋਲੇ ਨੇ ਅੱਧੇ ਤੋਲੇ ਨੇ ਕਿੱਥੇ ਮਾਸਾਂ ਦੀ ਗੱਲ ਜਿਵੇਂ ਅੱਜ ਮੈਂ ਸਕੂਲ ਨਾਲ ਬੈਠੀ ਸੀ ਕਿਤੇ ਹੋ ਗਿਆ ਭਾਅ ਜੀ ਤੁਹਾਨੂੰ ਮੈਨੂੰ ਟਿਕਾ ਨਹੀਂ ਸੀ ਦੇਣੀ ਹਾਂਜੀ ਨਹੀਂ ਹੁਣ ਸਹੀ ਨਹੀਂ ਹੈ ਮੈਨੂੰ ਤਾਂ ਨਹੀਂ ਸਹੀ ਲੱਗਾ ਮਾਮਲਾ ਹਾਂਜੀ ਗਹਿਣ ਪਿੱਛੇ ਲੈਣ ਈਦ ਵਾਲੇ ਦਿਨ ਵੀ ਗਏ ਹਾਂ ਇੱਕ ਪਹਿਲੇ ਗਹਿਣ ਲੈਣ ਬੱਚੀ ਇਹ ਬਾਜੀ ਮਰੀਮ ਆਕੜ ਕਰਕੇ ਬੈਠੀ ਮੇਰੀ ਆਕੜ ਚੰਗੀ ਨਹੀਂ ਹੁੰਦੀ ਆਪਣਾ ਵੀ ਇੱਕ ਬੇਟਾ ਹੈ ਕੱਲ੍ਹ ਅਸੀਂ ਵੀ ਇਸ ਮਤਲਬ ਮਰਹਲੇ 'ਚ ਆਉਣਾ ਅਸੀਂ ਵੀ ਸੱਸ ਸਹੁਰਾ ਅਤੇ ਅੱਛਾ ਲੱਗੇਗਾ ਕਿ ਬੁੱਢੇ ਸੱਸ ਸਹੁਰੇ ਨੂੰ ਛੱਡ ਗਏ ਆਪੀ ਜਿਹੜਾ ਨਾ ਪੇਕੇ ਜਾ ਕੇ ਪੈ ਰਹਿਣਾ ਮੈਂ ਤਾਂ ਵੀ ਸਹੀ ਹੈ ਅੱਲਾਹ ਤਾਲਾ ਹਦਾਇਤ ਦੇ ਹਾਂ ਆਪਣਾ ਘਰ ਆਪਣਾ ਹੈ ਕੁਛ ਜਿੰਨੀਆਂ ਮਰਜ਼ੀ ਸਹੂਲਤਾਂ ਤੁਹਾਨੂੰ ਪੇਕਿਆਂ ਘਰ ਨੇ ਔਰਤਾਂ ਨਹੀਂ ਨਾ ਇਹ ਚੀਜ਼ ਸਮਝਦੀਆਂ ਹੁਣ ਭਰਜਾਈ ਹੈ ਤੇਰੀ ਉਹ ਵੇਖਦਾ ਇਹ ਨਹੀਂ ਸਮਝ ਆਉਂਦੀ ਵੀ ਕਿ ਮਾਂ ਪਿਓ ਵਿਆਹ ਕਰਦੇ ਨੇ ਕੋਈ ਇੱਕ ਕੋਈ ਗੁੱਡੇ ਗੁੱਡੇ ਦਾ ਖੇਲ ਤਾਂ ਨਹੀਂ ਹੈ ਮੈਨੂੰ ਤਾਂ ਲੱਗਦਾ ਕਈਆਂ ਨੂੰ ਨਾ ਆਦਤ ਪੈ ਜਾਂਦੀ ਹੈ ਘਰ ਕਰ ਫਿਰਨ ਦੀ ਜਿਹੜੀਆਂ ਇੱਕੋ ਇੱਕ ਹੋਣ ਨਾ ਉਹਨਾਂ 'ਤੇ ਨਾ ਜ਼ਿਆਦਾ ਜ਼ਿੰਮੇਦਾਰੀ ਪੈ ਜਾਂਦੀ ਹੈ 4-5 ਹੋਣ ਨਾ ਤਾਂ ਚਲੋ ਇਹ ਹੁੰਦਾ ਬੰਦੇ ਨੂੰ ਹਾਂ ਇੱਕੋ ਹੈ ਨਾ ਅਤੇ ਸੱਸ ਸਹੁਰੇ ਨੂੰ ਵੀ ਗੱਲਾਂ ਜਿਹੜੀਆਂ ਸੱਸ ਸਹੁਰੇ ਨੂੰ ਤਾਂ ਗੱਲਾਂ ਜਿਹੜੀਆਂ ਹੁੰਦੀਆਂ ਨੇ ਉਹ ਨੂੰਹਾਂ ਨੂੰ ਜ਼ਿਆਦਾ ਹੁੰਦੀਆਂ ਨੇ ਨੂੰਹਾਂ ਅਤੇ ਪੁੱਤਰ ਨੂੰ ਸੱਸ ਨੂੰ ਮਿਲਣ ਨਹੀਂ ਫਿਰ ਗਏ ਤੁਸੀਂ ਸਾਰੇ ਈਦ ਮੁਬਾਰਕ ਮੀਆਂ ਗਿਆ ਉਹਨਾਂ ਦਾ ਤਾਂ ਜਾਣਾ ਸਾਰਿਆਂ ਦਾ ਬੰਦਾ ਸੀ ਈਦ ਦੀ ਨਮਾਜ਼ ਪੜ੍ਹ ਕੇ ਨਾ ਚਲੋ ਮਾਂ ਪਿਓ ਜੈਨ ਜੀ ਦਾ ਵੀ ਹੈ ਫਿਰ ਇਹ ਤਾਂ ਆਪਣਾ ਫਰਜ਼ ਪੂਰਾ ਕਰਨ ਕਈ ਜਗ੍ਹਾ 'ਤੇ ਕਰਦੇ ਨੇ ਮਾਂ ਪਿਓ ਨਾ ਗਲਤੀਆਂ ਕਰਦੇ ਨੇ ਲੇਕਿਨ ਸਾਡੇ ਪੁਰਾਣੇ ਬਾਗ 'ਚ ਕਿ ਉਹਨਾਂ ਨੂੰ ਉਫ ਵੀ ਨਾ ਆਖੋ ਹਾਂ ਅਗਰ ਤੁਹਾਨੂੰ ਕੋਈ ਗਲਤ ਲੱਗਦੀ ਹੈ ਨਾ ਬਾਤ ਤਾਂ ਪਿਆਰ ਨਾਲ ਉਹਨਾਂ ਨੂੰ ਸਮਝਾਓ ਕਿ ਅੰਮੀ ਅਬੂ ਅੱਜ ਨਹੀਂ ਇੱਥੇ ਤੁਸੀਂ ਗਲਤ ਹੋ ਫਿਰ ਪਿਆਰ ਨਾਲ ਲੇਕਿਨ ਲੜਾਈ ਝਗੜਾ ਕਿੱਥੇ ਵੀ ਨਹੀਂ ਨਾ ਲਿਖਿਆ
ਕਿਉਂਕਿ ਇਹਨਾਂ ਦੇ ਹਕੂਕ ਬੜੇ ਸਫਰ ਨੇ ਨਾ ਮਾਂ ਬਾਪ ਦੇ, ਚੱਲਦੀ ਨਹੀਂ ਮੈਂ ਜੀ ਇਹ ਚੱਲਦੀ ਅੰਦਰ ਵਾਲੀ ਜ਼ਿਆਦਾ ਇਸਤੇਮਾਲ ਹੁੰਦੀ ਹੈ ਨਾ, ਇੱਧਰ ਵਾਲੀ ਇਸਤੇਮਾਲ ਹੁੰਦੀ ਬਾਜੀ, ਜਿਵੇਂ ਬਾਜੀ ਰੀਆਂ ਅਸੀਂ ਉਹ ਸ਼ਾਦੀ ਦੀਆਂ ਮੂਵੀਆਂ ਲਾਈਆਂ ਹੁੰਦੀਆਂ ਉਹ ਵੇਖਦੀਆਂ, ਜਾਂ ਡਰਾਮਾ ਲਾਇਆ ਹੁੰਦਾ ਹੈ ਨਾ ਉਹ ਵੇਖਦੇ ਆ। ਆਏ ਸਾਂ, ਮੁਲਾਕਾਤ ਹੋਈ ਸੀ ਸਾਰੀਆਂ ਨਾਲ, ਉਹ ਵੀ ਆ ਗਏ ਸਾਨੂੰ ਜਿਹੜੇ ਰਹਿ ਕੇ ਨਹੀਂ ਬਾਜੀ ਵੱਡੇ ਗਏ, ਮੈਂ ਕਿਹਾ ਚਲੋ ਮੇਰੇ ਨਾਲ ਹੋਰ ਆਉਂਦੇ ਨੇ, ਹਜੇ ਨਹੀਂ ਅਸੀਂ ਬਾਅਦ 'ਚੋਂ ਆਵਾਂਗੇ, ਹਜੇ ਤੁਸੀਂ ਪਾਰਾ ਲਾ ਕੇ ਲੋਟ ਜਾਓ। ਮੈਂ ਨਾ ਅੱਖਾਂ 'ਤੇ ਨਾ ਮੈਨੂੰ ਮਸਕਾਰਾ ਲਾਇਆ ਸੀ ਉਹਨੇ, ਮੇਰੀ ਨੰਦ ਦੀ ਬੇਟੀ ਨੇ, ਸਾਰੇ ਕੋਈ ਹੱਸੇ, ਮੈਂ ਕਿਹਾ ਵੇਖ ਲੈ ਬਾਜੀ ਨੇ ਨਜ਼ਰ ਨਹੀਂ ਆਉਂਦਾ ਤਾਂ ਮੇਰਾ ਮਸਕਾਰਾ ਵੇਖ ਲਿਆ। ਆਉਂਦੇ ਨੇ ਨਹੀਂ ਹਜੇ ਮੇਰਾ ਬੇਟਾ ਇੱਥੇ ਵੇ, ਅਤੇ ਬਾਅਦ 'ਚੋਂ ਨਾ ਮੈਂ ਆਏ ਸਨ ਇੱਥੇ ਸੋਣ ਲੋਰ ਨਾ, ਬੇਟੀ ਦੀ ਨਨਾਨ ਫੋਤ ਹੋ ਗਈ ਸਨ, ਉਹਦੀ ਵੀ ਕੈਂਸਰ ਨਾਲ ਡੈਥ ਹੋਈ ਹੈ, ਉਹਦੀ ਵਿਚਾਰੀ ਦਾ ਨਾ 10 ਸਾਲ ਪਹਿਲਾਂ ਹੋਇਆ ਚਸਟ ਦਾ ਨਾ ਆਪਰੇਸ਼ਨ, ਸਹੀ ਹੋ ਗਈ ਹੈ ਅਤੇ ਮਹੀਨਾ ਕੁ ਹੋਇਆ, ਮਤਲਬ 27 ਰੋਜ਼ ਫੋਤ ਹੋਈ ਹੈ, ਮਹੀਨਾ ਕੁ ਹੋਇਆ ਅਤੇ ਲੱਤ ਨੂੰ ਦਰਦ ਸ਼ੁਰੂ ਹੋਈ ਸੀ, ਅਤੇ ਇਹਨਾਂ ਨੂੰ ਸਮਝਿਆ ਉਹਦੇ ਵਜ੍ਹਾ ਜ਼ਿਆ ਨਹੀਂ ਕਰਨਾ ਹੈ, ਇਹਨਾਂ ਸਮਝਿਆ ਉਹਦੇ ਉਹਦੀ ਮੋਹਰਿਆਂ ਦੀ ਦਰਦ ਨਹੀਂ ਹੁੰਦੀ, ਅਤੇ ਉਹ ਬਾਜੀ ਨੇ ਜਿਹੜੀ ਮੇਰੀ ਬਾਜੀ ਨੇ ਨਾ ਇਹਨਾਂ ਨੇ ਕਿਹਾ ਕਿ ਇਹਨੂੰ ਕਿਹਾ ਸੀ ਵੀ ਕੈਂਸਰ ਹੋਸਪਿਟਲ ਚੈੱਕ ਕਰਾਏ, ਉਹ ਜਦੋਂ ਕਰਵਾਇਆ ਤਾਂ ਬਾਜੀ ਉਹਦੀ ਵਿਚਾਰੀ ਦੀ ਹੱਡੀਆਂ ਦੇ ਵਿੱਚ ਕੈਂਸਰ ਹੋ ਗਿਆ, ਹੱਡੀਆਂ 'ਚ, ਫਿਰ ਉਸ ਤੋਂ ਬਾਅਦ ਫੇਫੜੇ 'ਚ, ਹਰ ਜਿੰਨੇ ਵੀ ਜਿਸਮ ਦੇ ਅਜ਼ਾ ਨੇ ਨਾ ਉੱਥੇ ਤੱਕ ਉਹ ਫੈਲ ਗਿਆ, ਸਟਾਰਟ ਨਹੀਂ ਐਂਡ ਹੋ ਗਿਆ। ਮਹੀਨੇ ਬਾਅਦ ਉਹਦੀ ਡੈਥ ਹੋ ਗਈ ਹੈ, ਵੱਡੀ ਬੇਟੀ 16 ਸਾਲ ਦੀ ਹੈ ਅਤੇ 4 ਬੱਚੇ ਸੀ, ਇੱਕ ਬੇਟਾ, ਅਤੇ ਏਜ ਉਹਦੀ ਹੋਣੀ ਹੈ 40 ਤੋਂ ਥੋੜ੍ਹੀ ਸਾਰੀ ਉੱਤੇ, ਅਤੇ ਇੱਡੀ ਪਿਆਰੀ ਜਿਹੜਾ ਗੁੱਸਾ ਹਜ਼ੂਰ, ਇੱਕ ਮਿੰਟ ਯਾਰ, ਨਹੀਂ ਨਹੀਂ ਹਜੇ ਗੁੱਤ ਨਹੀਂ ਕਰਨੀ, ਹਜੇ ਅੱਗੋਂ ਥੋੜ੍ਹਾ ਸਾਰਾ ਸਿਰ ਵੇਖ ਕੇ ਨਾ ਹਜ਼ੂਰ, ਅਬ ਮੈਂ ਉਹ ਚੇਂਜ ਕਰਤੀ ਹੂੰ, ਆਪ ਮੇਰੀ ਬੈਗ ਪੇ ਕਰ ਦੇ, ਕੈਸੇ ਹੀ ਰੱਖੂੰ, ਵੱਧ ਕਰ ਦੇਣਾ ਥਾਣਾ, ਹਾਂ ਬਾਜੀ ਹੁਣ ਅੱਗੋਂ ਸਿਰ ਵੇਖ ਕੇ ਨਾ, ਫਿਰ ਅੱਗੋਂ ਮੇਰਾ ਜਾਣ ਹਲਕਾ ਸਾਰਾ ਚਸਮਾ, ਠੀਕ ਹੈ ਲੱਗਦਾ ਪਿਆ, ਬਹੁਤ ਲੱਗਦਾ ਪਿਆ, ਹੁਣ ਸ਼ੁਰੂ ਹੋ ਗਿਆ ਲੱਗਣਾ, ਹੱਥਾਂ ਤੁਹਾਡੇ ਚਸੂ ਆ ਗਏ ਕਿੱਥੇ ਆਏ ਨੇ, ਤੁਹਾਡੀਆਂ ਅੱਖਾਂ 'ਚ ਮੇਰੀਆਂ 'ਚ ਵੀ ਆ ਗਏ ਨੇ, ਲਾਉਣ ਵਾਲੇ ਬੰਦੇ ਦੀਆਂ ਅੱਖਾਂ ਜਿਵੇਂ ਪੈਂਦਾ, ਤੜਕਣ ਜੀ ਜਾ ਰਹੀ ਸੀ, ਕੀ ਆਉਂਦੀ ਵੀ ਕਹਿੰਦੀ ਤੜਕਣ ਜੀ ਆਈ ਜਿਵੇਂ ਚੀਜ਼ ਦੀ, ਹਾਂ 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 ਹਾਂ, ਇਹ ਪਿਆਜ਼ ਸੜ ਜਾਵੇ ਵਿੱਚ, ਹੋਏ ਹੋਏ ਅੱਗੇ ਤਾਂ ਬਹੁਤ ਜ਼ਿਆਦਾ ਬਾਜੀ ਬਹੁਤ ਲੱਗਦਾ ਪਿਆ, ਹਜੇ ਕਹਿੰਦੇ ਨੇ ਕਿ ਇੱਕ ਦਫ਼ਾ ਤੁਸੀਂ ਲਾਉਣਾ ਸ਼ੁਰੂ ਕਰ ਦਿਓ ਨਾ, ਤਾਂ ਮੈਂ ਕਿੰਨੀ ਦਫ਼ਾ ਲਾ ਚੁੱਕੀ ਹਾਂ, ਅੱਗੇ ਹੀ ਆ ਜ਼ਿਆਦਾ ਲਾਇਆ ਤੇਲ ਲੱਗਾ, ਤੇਲ ਕੀ ਲਾਉਣਾ ਇੱਥੇ, ਹਾਂ ਜੀ ਸਰ ਉਹ ਵੇਖਦੇ ਨਾ ਸੁਣਿਆ ਜਗਲੇ ਵਾਲੇ ਪਾਸੇ, ਮਜ਼ਾ ਆ ਗਿਆ ਤੇਲ ਸਸ ਲਾਉਣ ਦਾ, ਤਾਰੇ ਵੀ ਕਈ ਲਾਉਂਦੇ ਹੀ ਆ ਨੇ, ਉਹ ਮੇਰੀ ਜਿਹੜੀ ਨਨਾਨ ਆਉਂਦੇ ਨਹੀਂ ਕੱਪੜੇ ਸੀਂਦੇ ਨਹੀਂ, ਉਹ ਲਾਉਂਦੇ ਹੀ ਆ ਨੇ, ਅਤੇ ਇਹਦੀ 2 ਧਵਾਈਆਂ ਇਹਦੀ ਨਾ ਸਮੈਲ ਨਹੀਂ ਜਾਂਦੀ, ਰਹਿੰਦੀ ਹੈ ਸਰੋਂ ਦੀ ਹਜੇ ਟੁੱਟ ਜਾਂਦੀ ਹੈ, ਪਿਛਲੇ ਸਾਲ ਹੀ ਲਵਾਈ ਸੀ ਹੈ ਨਾ, ਹਾਂਜੀ ਪਤਾ ਨਹੀਂ ਕੌਣ ਦਮ ਵੀ ਕਰਦਾ ਯਾਦ, ਮੈਂ ਬੜੀ ਛੋਟੀ ਸਾਰੀ ਹੋਣੀ ਸਾਂ ਅਤੇ ਇੱਕ ਬਾਬਾ ਜੀ ਸਾਡੇ ਘਰ ਆਉਂਦੇ ਸਨ ਨਾਨੂ ਘਰ ਨਾ, ਅਤੇ ਮੇਰੀ ਦਾੜ ਦਰਦ ਨਾ ਰਾਤ ਨੂੰ ਸ਼ੁਰੂ ਹੋ ਗਈ, ਬਾਜੀ ਇਹਨਾਂ ਨੇ ਪਤਾ ਨਹੀਂ ਕੀ ਮੈਨੂੰ ਦਮ ਕੀਤਾ, ਮੇਰੀ ਬਿਲਕੁਲ ਸਹੀ ਦਾੜ ਹੋ ਗਈ, ਬਿਲਕੁਲ ਜਿਵੇਂ ਤਕਲੀਫ ਹੈ ਹੀ ਨਹੀਂ,
ਮਰੀਮ ਬਾਜੀ ਘਟਾਉਂਦੀ ਵੀ ਸੀ ਨਾ ਹਾਂ ਤੇਲ ਵਗੈਰਾ ਵੀ ਤੇਲ ਲਵਾ ਕੇ ਰਜ਼ਾਨਾ ਘਟਾਉਂਦੀ ਸੀ ਤੇਲ ਵੀ ਲਵਾ ਲੈਂਦੀ ਤੇਲ ਲਵਾ ਕੇ ਰਜ਼ਾਨਾ ਲੈਂਦੀ ਵੇਲੇ ਅੱਛਾ ਟਾਈਮ ਗੁਜ਼ਰਿਆ ਤਾਂ ਇਨਸਾਨ ਗਿਆ ਇਨਸਾਨ ਗਿਆ ਸੱਚ ਪਰਸੋਂ ਨਾ ਰੱਬੀ ਆਈ ਸੀ ਨੀਚੇ ਨਾ ਕਹਿੰਦੀ ਸੀ ਸਾਹਮਣੇ ਵਾਲੀ ਪਾਰਲਰ ਵਾਲੀਆਂ ਦਾ ਫੋਨ ਆਇਆ ਸੀ ਉਹਨਾਂ ਦੀ ਅੰਮੀ ਦੀ ਤਬੀਅਤ ਬੜੀ ਖਰਾਬ ਚੱਲ ਅੱਲਾਹ ਤਾਲਾ ਆਸਾਨੀਆਂ ਕਰੇ ਨਾ ਕੰਮੀ ਵਾਸਤੇ ਦੁਆ ਕਰਿਆ ਜੇ ਮੈਂ ਕਿਹਾ ਚੱਲ ਕਿਹੜੇ ਵੇਲੇ ਦੀ ਤਾਂ ਬਿਮਾਰ ਨੇ ਅੱਲਾਹ ਤਾਲਾ ਆਸਾਨ ਕਰੇ ਨੇ ਲਾਈਫ ਔਲਾਦ ਵਾਸਤੇ ਵੀ ਟੈਨਸ਼ਨ ਵਿਚਾਰਿਆਂ ਵਾਸਤੇ ਬਣੀ ਬਾਜ਼ੂਕਾਤ ਹੁੰਦਾ ਕਿ ਅਸੀਂ ਸੋਚਦੇ ਹਾਂ ਕਿ ਧੀਆਂ ਦੀ ਸ਼ਾਦੀ ਨਹੀਂ ਕੀਤੀ ਔਰ ਅੱਲਾਹ ਤਾਲਾ ਨੇ ਧੀਆਂ ਰੱਖੀਆਂ ਹੀ ਐਂਡ ਵਿੱਚ ਭਾਵੇਂ ਮੇਰੇ ਆਈਬ੍ਰੋ ਤਾਂ ਲੱਗੇ ਹਾਂ ਆਈਬ੍ਰੋ ਤਾਂ ਭਾਵੇਂ ਲੱਗੇ ਵਾਲ ਪੁੱਟੇ ਛੁੱਟੇ ਕਰਕੇ ਵੇਖਣਾ ਸਾਨੂੰ ਅੱਗੋਂ ਲੀਕਾਂ ਦਾ ਅੱਗੇ ਤਾਂ ਬੜੀ ਜ਼ਿਆਦਾ ਹੁੰਦੀ ਪਿੱਛੇ ਢਿੱਡ ਪਏ ਹੋਏ ਆ ਮੇਰੇ ਕੋਲ ਜੇ ਤੂੰ ਆਈ ਸੀ ਨਾ ਬਿਲਕੁਲ ਪਤਲੀ ਸੀ ਹੁਣ ਮੇਰੇ ਖਿਆਲ 'ਚ ਮੇਰੇ ਕੱਪੜੇ ਨਹੀਂ ਆਉਂਦੇ ਪੂਰੇ ਫਾਤਮਾ ਐਡੀ ਲੰਬੀ ਹੋ ਗਈ ਹੈ ਹਜੇ 10-11 ਸਾਲ ਦੀ ਹੈ ਅੱਛਾ ਮੈਨੂੰ ਕਦੀ 10 ਸਾਲ ਦੀਆਂ ਨਹੀਂ ਕਦੀ ਅੱਛਾ ਹੁਣ ਸਮਝਦਾਰ ਕੋਈ ਨਹੀਂ ਇਹਨੇ ਅਕਲ ਕੋਈ ਨਹੀਂ ਮੁੰਡੇ ਹੁਸ਼ਿਆਰ ਨੇ ਚਲੋ ਹਾਂ ਭਾਜੀ ਮੁੰਡੇ ਮਾਸ਼ਾਅੱਲਾ ਮੇਰੀ ਛੋਟੀ ਪਰੀਆ ਜਿਹੜੀ ਨਾ ਉਹ ਬੜੀ ਅੱਲਾਹ ਦਾ ਟੁੱਕਰ ਅੱਲਾਹ ਦਾ ਟੁੱਕਰ ਬਾਜੀ ਨਹੀਂ ਕਹਿੰਦੀ ਬਾਜੀ ਕੀ ਨਾ ਜਿਹੜੀ ਜਿਠਾਣੀ ਕਹਿੰਦੀ ਮੈਂ ਗਈ ਹਾਂ ਬੁਲਾਉਣ ਮੈਂ ਕਿਹਾ ਚੱਲ ਆ ਚੱਲੀ ਸ਼ਕੀਲਾ ਬਾਜੀ ਬਿਨਾ ਕਹਿੰਦੀ ਹੈ ਤਾਈ ਅੰਮੀ ਮੈਂ ਨਾ ਆਪਣੇ ਹਿੱਸੇ ਦਾ ਕੰਮ ਕਰ ਲਿਆ ਹੁਣ ਇਹਦੇ ਹਿੱਸੇ ਦਾ ਕੰਮ ਲੈ ਗਿਆ ਆਉਂਦੀ ਮੈਂ ਹੱਸਣ ਲੱਗ ਗਈ ਕਿ ਤੇਰੇ ਹਿੱਸੇ ਦਾ ਕਿਹੜਾ ਕੰਮ ਹੈ ਆਉਂਦੀ ਮੈਂ ਬਰਤਨ ਚੁੱਕ ਕੇ ਅਤੇ ਉੱਥੇ ਰੱਖ ਕੇ ਆਈ ਹਾਂ ਬਰਤਨ ਧੋਣ ਵਾਲੀ ਜਗ੍ਹਾ 'ਤੇ ਖੁਰੇ 'ਚ ਹਾਂ ਕਹਿੰਦੀ ਮੈਨੂੰ ਐਡਾ ਹਾਸਾ ਆਇਆ ਕਿ ਆਪਣੇ ਹਿੱਸੇ ਦਾ ਮੈਂ ਕਰ ਲਿਆ ਅਤੇ ਹੁਣ ਆਪੀ ਦਾ ਰਹਿੰਦਾ ਬਾਜੀ ਦਾ ਇਹ ਨਹੀਂ ਪਤਾ ਉਹਨੇ ਉਹਦੇ ਮਸ਼ੀਨ ਕਹਿੰਦੀ ਸੀ ਲਾਈ ਸੀ ਹਾਂ ਸਕੂਨ ਮਿਲਦਾ ਬਸ ਸਿਕਰੀ ਕੋਈ ਸੀ ਨਾ ਸਿਕਰੀ ਵਜ ਕੋਈ ਚਲ ਹੁਣ ਚੰਗੀ ਕਰਕੇ ਨਾ ਮੈਨੂੰ ਕੈਚਰ ਲਾ ਦੇ ਮੈਂ ਤਾਂ ਕੁਰਸੀ ਤੇਲ ਬੰਦ ਕਰ ਚੜ੍ਹਨਾ ਸੀ ਇਹਦੀ ਨਹੀਂ ਮੈਂ ਮਾਲਿਸ਼ ਕਰਾਉਣੀ ਤੇਲ ਦੀ ਪਤਾ ਲੱਗਣਾ ਗਲੇ ਦਾ ਜਿਸਮ ਤਾਂ ਬਹੁਤ ਲੱਗਣਾ ਸਿਰ ਤੇ ਨਾ ਲਾਦਾ ਪਰ ਹਲਕੇ ਦੇ ਹਲਕੇ ਵਾਲਾਂ ਦੇ ਨਾਲ ਨਾ ਬਰੱਸ਼ ਕਰਕੇ ਨਾ ਮਨਾਨੀਆਂ ਨਾ ਇੰਨੀਆਂ ਉਲਝਣਾਂ ਲੱਗ ਰਹੀਆਂ ਨੇ ਮੈਨੂੰ ਅੱਬੂ ਪਤਾ ਕਿਉਂ ਯਾਦ ਆਉਂਦੇ ਨੇ ਮੈਨੂੰ ਪਤਾ ਕਿਉਂ ਯਾਦ ਆਉਂਦੇ ਨੇ ਮੇਰੇ ਅੱਬੂ ਸੁਲਾ ਬੜੀ ਖਿਲਾਉਂਦੇ ਹੁੰਦੇ ਸਨ ਮਤਲਬ ਮੈਂ ਹੁਣ ਅੱਗੇ ਯਾਦ ਬਰਤਨ ਧੋਨੀ ਸਾਂ ਨਾ ਪਈ ਅਤੇ ਮੇਰੀ ਇੱਕ ਹੋਈ ਹੈ ਕਜ਼ਨਾ ਦੀ ਆਪਸ 'ਚ ਸ਼ਾਦੀ ਨਾ ਅਤੇ ਉਹ ਅੱਬੂ ਨੇ ਹੀ ਕਰਵਾਈ ਹੈ ਮਤਲਬ
ਤੇ ਜਦੋਂ ਵੀ ਤੇ ਪਤਾ ਧੀ ਦਾ ਕੋਈ ਮਸਲਾ ਹੁੰਦਾ ਸੀ ਤੇ ਫਿਰ ਜਿਹਨੇ ਕਰਵਾਈ ਹੁੰਦੀ ਸੀ ਤੇ ਫਿਰ ਉਹਨੂੰ ਗੱਲਾਂ ਸੁਣਨ ਨੂੰ ਮਿਲਦੀਆਂ ਸੀ ਅਤੇ ਅੱਬੂ ਦਾ ਇਹ ਹੁੰਦਾ ਸੀ ਕਿ ਮਤਲਬ ਉਹ ਚਾਰ ਬੱਚੇ ਨੇ ਤੇ ਹੁਣ ਬੰਦਾ ਤਲਾਕ ਲੈਂਦਾ ਤੇ ਨਹੀਂ ਨਾ ਚੰਗਾ ਲੱਗਦਾ ਹੈ ਤੇ ਮਾਂ ਨੂੰ ਗੁੱਸਾ ਲੱਗਦਾ ਸੀ ਤਾਂ ਫਿਰ ਇੰਨੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਸਨ ਅੱਬੂ ਲੇਕਿਨ ਉਹ ਆਪਣੀ ਤਰਫੋਂ ਜਦੋਂ ਵੀ ਹੁੰਦੀ ਸੀ ਨਾ ਸੁਲੋ ਅੱਬੂ ਹੀ ਕਰਾਉਣ ਜਾਂਦੇ ਸਨ ਉਸ ਦਿਨ ਮੈਂ ਜਿਸ ਦਿਨ ਈਦ ਵਾਲੇ ਦਿਨ ਗਈ ਹਾਂ ਨਾ ਇੰਨਾ ਰੋਂਦੇ ਸਨ ਪਤਾ ਬੰਦਾ ਚੁੱਪ ਕਰਦਾ ਥੋੜ੍ਹੀ ਦੇਰ ਬਾਅਦ ਕੋਈ ਹੋਰ ਅਫਸੋਸ ਪਾਸੇ ਆ ਜਾਂਦਾ ਤਾਂ ਫਿਰ ਦੁਬਾਰਾ ਰੋਣਾ ਕਹਿੰਦੇ ਸਾ ਮੇਰੀ ਪਹਿਲੀ ਈਦ ਜਿਹੜੀ ਇੰਝ ਮਤਲਬ ਦੁੱਖ 'ਚ ਗੁਜ਼ਰਦੀ ਹੈ ਜਦੋਂ ਦਾ ਮੇਰਾ ਵਿਆਹ ਹੋਇਆ ਮੈਂ ਹਰ ਈਦ ਖੁਸ਼ੀ ਦੀ ਗੁਜ਼ਾਰੀ ਹੈ ਅਤੇ ਇਸ ਤੋਂ ਬਾਅਦ ਜਿਹੜੀ ਹੈ ਨਾ ਮੇਰੀ ਈਦ ਜਿਹੜੀ ਹੈ ਨਾ ਇੰਝ ਗੁਜ਼ਰਦੀ ਹੈ ਮੈਂ ਕਿਹਾ ਮੈਂ ਹੁਣ ਸਾਰੀ ਦੁਨੀਆ ਦੇ ਨਾਲ ਹੈ ਹੁਣ ਹਰ ਹਰ ਮੌਕੇ 'ਤੇ ਨਾ ਸਿਰਫ ਇਹ ਮੌਕਾ ਨਹੀਂ ਬਾਜੀ ਜਿੰਨੇ ਵੀ ਮੌਕੇ ਨੇ ਨਾ ਮਤਲਬ ਅਸੀਂ ਅਗਰ ਇਕੱਠੇ ਬੈਠੇ ਹਾਂ ਨਾ ਸਾਨੂੰ ਉਦੋਂ ਹੀ ਯਾਦ ਆਉਂਦੇ ਨੇ ਅੱਬੂ ਕਿ ਅਸੀਂ ਜਦੋਂ ਅਸੀਂ ਸਪੈਸ਼ਲੀ ਅੱਬੂ ਨਾਲ ਲੂਡੋ ਬੜੀ ਖੇਡਦੇ ਸੀ ਹੁਣ ਲੂਡੋ ਅਸੀਂ ਰੋਜ਼ਾਨਾ ਖੇਡਦੇ ਹਾਂ ਅਕਸਰ ਪਤਾ ਆਈ ਨਹੀਂ ਤਾਂ ਅਸੀਂ ਖੇਡਦੇ ਹਾਂ ਤਾਂ ਜਦੋਂ ਲੂਡੋ ਖੇਡਦੇ ਹਾਂ ਤਾਂ ਉਹਦੇ 'ਚ ਅੱਬੂ ਮੈਨੂੰ ਉਦੋਂ ਵੀ ਬੜੇ ਯਾਦ ਆਉਂਦੇ ਕੁਛ ਕਹਿੰਦੇ ਨੇ ਨਾ ਲੋਕ ਕਿ ਸਿਰਫ ਇੱਦਾਂ ਸ਼ਬਰਾਤਾਂ ਦੇ ਜਿਹੜੇ ਫੋਤ ਹੋਈ ਜਾਂਦੇ ਨੇ ਅਤੇ ਯਾਦ ਆਉਂਦੇ ਨੇ ਮੈਂ ਕਹਿੰਦੀ ਹਾਂ ਹਰ ਮੌਕੇ 'ਤੇ ਯਾਦ ਆਉਂਦਾ ਹਜ਼ੂਰ ਆਈਏਗਾ ਜ਼ਰਾ ਆਹ ਪੋਸਚਰ ਚੇਂਜ ਕਰਨਾ ਹੈ ਨਹੀਂ ਉਹ ਵਾਲਾ ਨਹੀਂ ਨਾ ਕਰਨਾ ਉਹ ਵਾਲਾ ਕਰਨਾ ਹੈ ਮਸਾਜ ਵਾਲਾ ਇਹ ਵਾਲਾ ਕੰਪਲੀਟ ਹੋ ਗਿਆ ਨਾ ਕੰਘੀ ਕਾ ਵੀ ਆਇਲਿੰਗ ਕਾ ਵੀ ਔਰ ਸਭ ਦੇਖਣੇ ਕਾ ਅਬ ਇਹ ਵਾਲਾ ਚੇਂਜ ਕਰਨਾ ਹੈ ਜਿਸ ਮੈਂ ਇਹ ਮੇਰੇ ਹੱਥੋਂ ਕੀ ਵੀ ਕਰਦੇ ਮੇਰੇ ਪਤਾ ਨਹੀਂ ਦੇਖਣਾ ਤਾਂ ਪਿੱਛੇ